नमस्कार दोस्तों, पीटेट की तैयारी कर रहे विद्यार्थियों के लिए अज असी लैके आए जी 2016 के प्रश्न पत्र के जोड़े पंजाबी अध्यापन के नाल संबंधित प्रश्न उत्तर आए थे, सो वो असी डिस्कस करा जी। और इस तो पहला असी बहुत सारिया जी वीडियो ने बना के यूट्यूब के उत्ते अपलोड की हुई ने, जिन्होंने साढ़े चैनल में सबसक्राइब करके तुम देख सकते हो। सो 2016 के जोड़े प्रश्न आए थे, सब तो पहला से जी 46 नंबर, उच्च प्राथमिक स्तर पर पढ़ाने का सब तो महत्वपूर्ण उद्देश है, ए है जी पढ़ी गई सामग्री तो जानकारी प्राप्त करना, बी है जी पढ़ी गई सामग्री का शब्दकोश दोहराना, सी है जी पढ़ी गई सामग्री के आधार पर निष्कर्ष कढ़ना, डी है जी छेती छेती लिपि चिन्हों की पहचान करना। सो इसका उत्तर है जिहड़ा वो है जी सी, पढ़ी गई सामग्री के आधार पर निष्कर्ष कढ़ना, जो असी पढ़िया है उसके आधार पर पढ़ी गई सामग्री का सिट्टा कढ़ना। 47 है जी पंजाबी भाषा सीखण सिखाउण विच होण वालियां गलतियां, इसका उत्तर है जी ए सुभाविक हन, इन्हां नूं सख्ती नाल नहीं लैणा चाहीदा। जदों असी पंजाबी भाषा नूं सिखदे हाँ जां सिखाउंदे हाँ, सीखण सिखाउण दे विच जिहड़ियां गलतियां हुंदियां ने उह सुभाविक ने, इस करके इन्हां नूं सख्ती नाल नहीं लैणा चाहीदा। 48 नंबर है जी पंजाबी भाषा दा अध्यापक होण दे नाते तुसीं विज्ञान के हिसाब के पाठों में भी सहायक समगरी के रूप में इस्तेमाल कर सकते हो, इसका प्रमुख आधार है, इसका उत्तर है जी सी सारी पढ़ाई विच भाषा, इसका जिहड़ा आधार है क्योंकि भाषा जिहड़ी सारी पढ़ाई दे विच है, जे बच्चा वधिया तरीके नाल भाषा सीखेगा तां ही वो जिहड़ा होर सबजैक्ट सीख सकेगा। सो इस करके असी जिहड़ी हिसाब ते दूसरिया किताबां ने विज्ञान दियां जां होर उहनां नूं भी असी भाषा दे विच भाषा के जोड़े पाठ पंजाबी भाषा के कराने ने उन्होंने सहायक समगरी के तौर पर इस्तेमाल कर सकते हैं। प्रश्न नंबर 49 है जी बच्चों में जन्मजात भाषिक योग्यता होंगी है, यह एक विद्या कथन है, उत्तर है जी बच्चों भरपूर भाषिक चुगिरदे ते भाषा प्रयोग के मौके दो। जो असी बच्चे भरपूर भाषिक चुगिरदे ते भाषा प्रयोग के मौके देवे तो बच्चा जड़ा वह जिहड़ी भाषा दे विच योग्यता है उस दे विच उहदे होर सुधार होवेगा। 50 नंबर है जी 8वीं जमात के बच्चों नूं समझाउंदे हो तुसीं किस सवाल ते वध जोर देवोगे, ए है जी बाजार दी बाजार विच की विकदा है, बी है जी बाजार विच भरे मन नाल जाना जाण दा की मंतव है, बाजार दीआं चीज़ां क्यों नहीं खाणियां चाहीदियां, बाजार तों सानूं की सीखना चाहीदा। ये जिहड़ा प्रश्न आया जी इसका ग्रेस अंक मिलिया सी क्योंकि कोई भी सवाल के नाल जिहड़ा ढुकवां उत्तर है वह नहीं मिलता। 51 नंबर प्रश्न है जी उच्च प्राथमिक दर्जे लई भाषा दे अध्यापक दे रूप विच तुसीं की किस नूं वध महत्व दोगे, उत्तर है जी सी वक्रे संदर्भ विच पंजाबी भाषा नूं इस्तेमाल भाषा दे इस्तेमाल, जदों असीं वक्रे संदर्भ दे विच पंजाबी भाषा का इस्तेमाल करांगे ਤਾਂ ਬੱਚੇ ਦਾ ਜਿਹੜਾ ਭਾਸ਼ਾ ਦੇ ਵਿੱਚ ਹੈ ਉਹ ਵਿਕਾਸ ਹੋਰ ਹੋਵੇਗਾ। ਅੱਗੇ ਹੈ ਜੀ ਪ੍ਰਸ਼ਨ ਨੰਬਰ 52, ਪੰਜਾਬੀ ਭਾਸ਼ਾ ਸਿੱਖਣ ਸਿਖਾਉਣ ਦੇ ਸੰਦਰਭ ਵਿੱਚ ਕਿਹੜਾ ਕਥਨ ਸਹੀ ਹੈ, ਏ ਹੈ ਜੀ ਬੱਚਿਆਂ ਲਈ ਪੰਜਾਬੀ ਭਾਸ਼ਾ ਸਿੱਖਣਾ ਬਹੁਤ ਕਠਿਨ ਹੈ, ਬੀ ਹੈ ਜੀ ਸ਼ਬਦਾਂ ਦੇ ਅਰਥ ਅਧਿਆਪਕ ਨੂੰ ਆਪ ਹੀ ਦੱਸਣੇ ਚਾਹੀਦੇ ਹਨ, ਸੀ ਹੈ ਜੀ ਪੰਜਾਬੀ ਭਾਸ਼ਾ ਲਈ ਆਡੀਓ ਵੀਡੀਓ ਸਮੱਗਰੀ ਦਾ ਪ੍ਰਯੋਗ ਜ਼ਰੂਰੀ ਹੈ, ਡੀ ਹੈ ਜੀ ਪੰਜਾਬੀ ਭਾਸ਼ਾ ਦਾ ਅਮੀਰ ਚੁਗਿਰਦਾ ਭਾਸ਼ਾ ਸਿੱਖਣ ਵਿੱਚ ਮਦਦ ਕਰਦਾ ਹੈ। ਸੋ ਸਾਡਾ ਹੈ ਜੀ ਉੱਤਰ ਜਿਹੜਾ ਉਹ ਡੀ ਹੈ, ਸਾਡਾ ਜਿਹੜਾ ਪੰਜਾਬੀ ਭਾਸ਼ਾ ਦਾ ਅਮੀਰ ਚੁਗਿਰਦਾ ਹੈ ਉਹ ਭਾਸ਼ਾ ਸਿੱਖਣ ਦੇ ਵਿੱਚ ਬਹੁਤ ਮਦਦ ਕਰਦਾ ਹੈ, ਜਿਹੜਾ ਚਾਰ ਚੁਫੇਰੇ ਸਾਡੇ ਜੇ ਪੰਜਾਬੀ ਭਾਸ਼ਾ ਵਰਤੀ ਜਾਂਦੀ ਹੈ ਤਾਂ ਬੱਚਾ ਜਿਹੜਾ ਉਸਨੂੰ ਆਸਾਨੀ ਦੇ ਨਾਲ ਸਿੱਖ ਜਾਂਦਾ ਹੈ। ਅੱਗੇ ਹੈ ਜੀ 53 ਨੰਬਰ, ਕਿਸੇ ਕਵਿਤਾ ਨੂੰ ਪੜ੍ਹਾਉਂਦੇ ਸਮੇਂ ਤੁਸੀਂ ਕਿਸ ਨੁਕਤੇ 'ਤੇ ਸਭ ਤੋਂ ਜ਼ਿਆਦਾ ਜ਼ੋਰ ਦੇਵੋਗੇ, ਉੱਤਰ ਹੈ ਜੀ ਇਸਦਾ ਸੀ ਠੀਕ ਹਾਵ ਭਾਵ ਨਾਲ ਕਵਿਤਾ ਪਾਠ 'ਤੇ, ਜੇ ਅਸੀਂ ਠੀਕ ਹਾਵ ਭਾਵ ਦੇ ਨਾਲ ਕਵਿਤਾ ਪੜ੍ਹਾਂਗੇ ਪੜ੍ਹਾਉਂਦੇ ਸਮੇਂ ਤਾਂ ਇਸ ਦੇ ਨਾਲ ਹੈ ਜਿਹੜਾ ਬੱਚਿਆਂ ਦਾ ਕਵਿਤਾ ਦੇ ਵਿੱਚ ਜਿਹੜੀ ਰੁਚੀ ਹੈ ਉਹ ਵਧੇਗੀ ਔਰ ਬੱਚੇ ਜਿਹੜਾ ਉਸਨੂੰ ਆਸਾਨੀ ਦੇ ਨਾਲ ਸਮਝਣਗੇ। ਪ੍ਰਸ਼ਨ ਨੰਬਰ 54 ਹੈ ਜੀ ਭਾਸ਼ਾ ਆਪਣੇ ਆਪ ਵਿੱਚ ਇੱਕ ਨੇਮਬੰਦ ਢਾਂਚਾ ਹੈ, ਭਾਸ਼ਾ ਦੇ ਸੰਦਰਭ ਵਿੱਚ ਇਹ ਕਥਨ ਬਿਲਕੁਲ ਸੱਚ ਹੈ, ਭਾਸ਼ਾ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਨੇਮਬੰਦ ਢਾਂਚਾ ਹੈ। ਪ੍ਰਸ਼ਨ ਨੰਬਰ 55 ਹੈ ਜੀ ਵਿਆਕਰਨ ਪੜ੍ਹਾਉਣ ਦੀ ਕਿਸ ਵਿਧੀ ਵਿੱਚ ਉਦਾਹਰਣ ਤੋਂ ਨੇਮ ਵੱਲ ਜਾਂਦੇ ਹਾਂ, ਉੱਤਰ ਹੈ ਜੀ ਆਗਮਨ ਵਿਧੀ ਦੇ ਵਿੱਚ ਅਸੀਂ ਉਦਾਹਰਣ ਤੋਂ ਫਿਰ ਨੇਮ ਦੇ ਵੱਲ ਨਿਯਮਾਂ ਦੇ ਵੱਲ ਜਾਂਦੇ ਹਾਂ। ਪ੍ਰਸ਼ਨ ਨੰਬਰ 56 ਹੈ ਜੀ
ਬੱਚਿਆਂ ਵਿੱਚ ਭਾਸ਼ਾ ਸਿੱਖਣ ਦੀ ਜਨਮਜਾਤ ਹੀ ਯੋਗਤਾ ਹੁੰਦੀ ਹੈ, ਇਹ ਕਥਨ ਦਾ ਸੰਬੰਧ ਕਿਸ ਨਾਲ ਹੈ? ਕਿਸਨੇ ਇਹ ਕਥਨ ਕਿਹਾ ਸੀ ਕਿ ਬੱਚਿਆਂ ਵਿੱਚ ਭਾਸ਼ਾ ਸਿੱਖਣ ਦੀ ਜਨਮਜਾਤ ਹੀ ਯੋਗਤਾ ਹੁੰਦੀ ਹੈ? ਨੋਮ ਚਮਾਸਕੀ ਦੇ ਨਾਲ ਇਹ ਜਿਹੜਾ ਕਥਨ ਹੈ ਸੰਬੰਧ ਰੱਖਦਾ ਹੈ। ਪ੍ਰਸ਼ਨ ਨੰਬਰ 57 ਹੈ ਜੀ, ਵਾਇਗੋਤਵਸਕੀ ਨੇ ਭਾਸ਼ਾ ਸਿੱਖਣ ਦੇ ਸੰਦਰਭ ਵਿੱਚ ਸਭ ਤੋਂ ਜ਼ੋਰ ਕਿਸ 'ਤੇ ਦਿੱਤਾ? ਸਮਾਜ 'ਤੇ। ਉਸਦੇ ਅਨੁਸਾਰ ਇਹ ਸੀ ਕਿ ਸਮਾਜ ਦੇ ਵਿੱਚੋਂ ਜਿਹੜਾ ਬੱਚਾ ਉਹ ਭਾਸ਼ਾ ਜਲਦੀ ਔਰ ਵਧੀਆ ਤਰੀਕੇ ਨਾਲ ਸਿੱਖਦਾ ਹੈ। ਪ੍ਰਸ਼ਨ ਨੰਬਰ 58 ਹੈ ਜੀ, ਭਾਸ਼ਾ ਦੀ ਸਮਾਵੇਸ਼ੀ ਜਮਾਤ ਵਿੱਚ ਆਡੀਓ ਵੀਡੀਓ ਸਮੱਗਰੀ ਦਾ ਪ੍ਰਯੋਗ ਕਰਨਾ ਚਾਹੀਦਾ ਹੈ, ਕਿਉਂਕਿ ਇਸ ਨਾਲ, ਇਸ ਦਾ ਸਾਡਾ ਉੱਤਰ ਬੀ ਹੈ ਜੀ, ਕਿਉਂਕਿ ਇਸ ਨਾਲ ਬੱਚਿਆਂ ਦੀਆਂ ਵੱਖਰੀਆਂ ਵੱਖਰੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾ ਸਕਦਾ ਹੈ। ਜਦੋਂ ਅਸੀਂ ਆਡੀਓ ਵੀਡੀਓ ਸੁਣਨ ਦੇਖਣ ਜਿਹੜੇ ਸਾਧਨਾਂ ਦਾ ਸਮੱਗਰੀ ਦਾ ਪ੍ਰਯੋਗ ਕਰਾਂਗੇ ਤਾਂ ਇਸ ਨਾਲ ਬੱਚਿਆਂ ਦੀ ਵੱਖਰੀਆਂ ਵੱਖਰੀਆਂ ਜ਼ਰੂਰਤਾਂ ਨੂੰ ਜਿਹੜਾ ਅਸੀਂ ਪੂਰਾ ਕਰ ਸਕਦੇ ਹਾਂ। ਪ੍ਰਸ਼ਨ ਨੰਬਰ 59 ਹੈ ਜੀ, ਰਾਜੀਵ ਦੀ ਜਮਾਤ ਵਿੱਚ ਇੱਕ ਬੱਚਾ ਕਦੀ ਪੰਜਾਬੀ ਬੋਲਦੇ ਸਮੇਂ ਆਪਣੀ ਉੜੀਆ ਬੋਲੀ ਦਾ ਸ਼ਬਦਾਂ ਦਾ ਪ੍ਰਯੋਗ ਕਰਨ ਲੱਗਦਾ ਹੈ, ਰਾਜੀਵ ਨੂੰ ਕੀ ਕਰਨਾ ਚਾਹੀਦਾ ਹੈ? ਇਹ ਹੈ ਜੀ, ਰਾਜੀਵ ਬੱਚੇ ਨੂੰ ਡਾਂਟੇ ਕਿ ਉਸਨੇ ਉੜੀਆ ਭਾਸ਼ਾ ਦਾ ਪ੍ਰਯੋਗ ਕਿਉਂ ਕੀਤਾ ਹੈ। ਬੀ ਹੈ ਜੀ, ਉਹ ਬੱਚੇ ਨੂੰ ਉੜੀਆ ਸ਼ਬਦਾਂ ਦੇ ਸਮਾਨ ਅਰਥਕ ਵਾਲੇ ਸ਼ਬਦ ਪੰਜਾਬੀ ਵਿੱਚ ਦੱਸੇ। ਸੀ ਹੈ ਜੀ, ਉੜੀਆ ਸ਼ਬਦਾਂ ਦੀ ਥਾਂ ਪੰਜਾਬੀ ਭਾਸ਼ਾ ਦੇ ਸ਼ਬਦ ਪ੍ਰਯੋਗ ਕਰਦੇ ਹੋਏ ਉਸਨੂੰ ਦੁਹਰਾਏ। ਡੀ ਹੈ ਜੀ, ਉਹ ਬੱਚੇ ਨੂੰ 10 ਵਾਰ ਸਹੀ ਵਾਕ ਦੁਹਰਾਉਣ ਲਈ ਕਹੇ। ਸੋ ਸਾਡਾ ਉੱਤਰ ਹੈ ਜੀ ਸੀ, ਅਧਿਆਪਕ ਜਿਹੜਾ ਉਹ ਉੜੀਆ ਸ਼ਬਦਾਂ ਦੀ ਥਾਂ ਪੰਜਾਬੀ ਭਾਸ਼ਾ ਦੇ ਸ਼ਬਦ ਪ੍ਰਯੋਗ ਕਰਦੇ ਹੋਏ ਉਸਨੂੰ ਦੁਹਰਾਏ। ਇਸ ਨਾਲ ਬੱਚਾ ਜਿਹੜਾ ਉਹ ਬੋਲਦੇ ਸਮੇਂ ਜਿਹੜੀਆਂ ਗਲਤੀਆਂ ਉਹ ਘੱਟ ਕਰੇਗਾ। 60 ਨੰਬਰ ਹੈ ਜੀ, ਪੰਜਾਬੀ ਭਾਸ਼ਾ ਬਾਰੇ ਸਮਝਾਉਂਦੇ ਹੋਏ ਤੁਸੀਂ ਸਭ ਤੋਂ ਵੱਧ ਮਹੱਤਵ ਕਿਸ ਨੂੰ ਦੇਵੋਗੇ? ਉੱਤਰ ਹੈ ਜੀ ਸੀ, ਬੱਚਿਆਂ ਦੇ ਸੁਭਾਅ ਵਿੱਚ ਸਹਿਜ ਭਾਸ਼ਾ ਪ੍ਰਯੋਗ ਨੂੰ। ਪੰਜਾਬੀ ਭਾਸ਼ਾ ਬਾਰੇ ਸਮਝਾਉਂਦੇ ਹੋਏ ਅਸੀਂ ਸਭ ਤੋਂ ਵੱਧ ਮਹੱਤਵ ਦੇਵਾਂਗੇ ਜੀ ਬੱਚੇ ਦੇ ਸੁਭਾਅ ਦੇ ਸੁਭਾਅ ਅਤੇ ਸਹਿਜ ਭਾਸ਼ਾ ਪ੍ਰਯੋਗ ਨੂੰ। ਸੋ ਦੋਸਤੋ, ਇਹ ਸੀ ਮਹੱਤਵਪੂਰਨ ਪ੍ਰਸ਼ਨ ਜਿਹੜੇ 2016 ਦੇ ਪੇਪਰ ਦੇ ਵਿੱਚ ਆਏ ਸੀ। ਉਮੀਦ ਹੈ ਕਿ ਤੁਹਾਡੇ ਜਿਹੜੇ ਪੰਜਾਬੀ ਅਧਿਆਪਨ ਦਾ ਜਿਹੜਾ ਸਾਡਾ ਪਾਠ ਹੁੰਦਾ ਹੈ ਉਸਨੂੰ ਸਮਝਣ ਦੇ ਵਿੱਚ ਮਦਦ ਕਰਨਗੇ। ਪਸੰਦ ਆਉਣ ਤਾਂ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਲਾਈਕ ਕਰੋ, ਔਰ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।